ਵਾਹਿਦ ਖਾਲਸਾ ਫਤਿਹ ਪ੍ਰੋਗਰਾਮ ਮਨ ਕੀ ਬਾਤ ਜਾਰੀ ਹੈ ਤੇ ਹੁਣ ਅਗਲੀ ਖਬਰ ਹੈ ਜੀ ਜੰਮੂ ਕਸ਼ਮੀਰ ਗ੍ਰਨੇਡ ਹਮਲੇ ਚ ਪੁਲਿਸ ਮੁਲਾਜ਼ਮ ਹਲਾਕ ਜੰਮੂ ਕਸ਼ਮੀਰ ਚ ਗ੍ਰਨੇਡ ਕਿਉਂ ਚਲਦੇ ਨੇ ਕਿਉਂਕਿ ਇਹ ਸਰਕਾਰ ਆਪ ਚਲਵਾਉਂਦੀ ਏ ਇਹ ਜਿਹੜੀ ਮੋਦੀ ਐਂਟੀ ਮੁਸਲਿਮ ਚਾਲ ਚੱਲ ਕੇ ਵੋਟਾਂ ਉਥਿਆਉਣ ਦੀ ਕੋਸ਼ਿਸ਼ ਕਰਦਾ ਜਦਕਿ ਦੁਨੀਆਂ ਦੀ ਸਭ ਤੋਂ ਬਿਹਤਰ ਕੌਮ ਮੁਸਲਿਮ ਏ ਇਹ ਗੱਲ ਮੈਂ ਤੱਕੇ ਕਿੱਥੇ ਦੀ ਗੱਲ ਨਹੀਂ ਕਰ ਰਿਹਾ ਮੈਂ ਕਸ਼ਮੀਰ ਦੋ ਵਾਰੀ ਜਾ ਆਇਆ ਮੁਸਲਮਾਨਾਂ ਚ ਜਿੰਨੇ ਗੁਣ ਨੇ ਹੋਰ ਕਿਸੇ ਕੌਮ ਚ ਨਹੀਂ ਹੈਗੇ ਈਵਨ ਸਿੱਖ ਵੀ ਪਿੱਛੇ ਰਹਿ ਗਏ ਇੱਕ ਤਾਂ ਇਹ ਪੰਜ ਵਕਤ ਦੇ ਨਮਾਜ਼ੀ ਨੇ ਦੂਜਾ ਜ਼ੁਬਾਨ ਦੇ ਮਿੱਠੇ ਨੇ ਤੀਜਾ ਇਹਨਾਂ ਚ ਨਸ਼ਾ ਕੋਈ ਨੀ ਚੌਥਾ ਇਹਨਾਂ ਚ ਅਯਾਸ਼ੀ ਕੋਈ ਨੀ ਪੰਜਵਾਂ ਇਹਨਾਂ ਚ ਧੀ ਭੈਣ ਦੀ ਜੋ ਸੁਰੱਖਿਅਤ ਏ ਆਈ ਸਲੂਟ ਮੁਸਲਿਮਸ ਆਈ ਸਲੂਟ ਮੁਸਲਿਮਸ ਆਈ ਸਲੂਟ ਮੁਸਲਿਮਸ ਅਗਲੀ ਖਬਰ ਹੈ ਜੀ ਭਾਈਚਾਰਕ ਸਾਂਝ ਦਾ ਬਲਦਾ ਦੀਵਾ ਹਿੰਦੂ ਸਿੱਖਾਂ ਵੱਲੋਂ ਕੀਤੀ ਜਾ ਰਹੀ ਹੈ ਮਸਜਿਦ ਦੀ ਸਾਂਭ ਸੰਭਾਲ ਇਹੋ ਜਿਹੀਆਂ ਖੋਜਾਂ ਸ਼ਾਇਦ ਪੰਜਾਬ ਵਿੱਚ ਟੂਰ ਨਹੀਂ ਕਰ ਸਕਦਾ ਹੇਡੋਂ ਪਿੰਡ ਹੈਗਾ ਜੀ ਪੰਜਾਬ ਦਾ ਇੱਥੇ ਇੱਕ 100 ਸਾਲ ਪੁਰਾਣੀ ਮਸਜਿਦ ਹੈਗੀ ਪਿੰਡ ਚ ਕੋਈ ਮੁਸਲਿਮ ਪਰਿਵਾਰ ਨਹੀਂ ਰਹਿੰਦਾ ਤੇ ਪਿੰਡ ਦੇ ਹਿੰਦੂ ਤੇ ਸਿੱਖ ਰਲ ਕੇ ਇਸ ਮਸਜਿਦ ਦੀ ਸੰਭਾਲ ਕਰ ਰਹੇ ਨੇ ਦੀਵਾ ਬਾਲਦੇ ਨੇ ਤੇ ਮਸਜਿਦ ਨੂੰ ਨਮਸਕਾਰ ਵੀ ਕਰਦੇ ਨੇ ਉਨ੍ਹਾਂ ਲਈ ਚਾਹੇ ਕੋਈ ਮਸਜਿਦ ਏ ਚਾਹੇ ਕੋਈ ਮੰਦਰ ਚਾਹੇ ਗੁਰਦੁਆਰਾ ਸਾਰੇ ਹੀ ਰੱਬ ਦੇ ਘਰ ਨੇ ਸਾਰੇ ਇਹ ਲੋਕ ਮੋਦੀ ਦੇ ਭੈਣ ਭਾਈ ਨਹੀਂ ਹੈਗੇ ਜਿਹੜੇ ਮਨੋਰਟੀ ਦੇ ਅਗੇਂਸਟ ਚੱਲ ਕੇ ਬਾਬਾ ਜੀ ਮਸਜਿਦ ਗਰਾ ਦੇਣ ਤੇ ਵੋਟਾਂ ਹਥਿਆਉਣ ਕਦੇ ਗੁਜਰਾਤ ਚ ਮੁਸਲਮਾਨ ਬਣਵਾ ਦੇਣ ਤੇ ਬਾਅਦ ਚ ਫਿਰ ਸੱਚੇ ਸੱਚੇ ਕਦੇ ਉਹ ਬਣਾ ਰਹੇ ਨੇ ਆਪਣਾ ਫਿਲਮ ਆਈ ਸੀ ਪਿੱਛੇ ਕਸ਼ਮੀਰ ਫਾਈਲਸ ਕਹਿੰਦੇ ਕਿ ਅਸੀਂ ਗੋਲੀ ਮਾਰਦੇ ਨੇ ਜਦਕਿ ਮੈਂ ਕਸ਼ਮੀਰ ਹੋ ਕੇ ਆਇਆ ਇੰਨੇ ਲੋਕ ਉੱਥੇ ਸਨ ਘੁੰਮਣ ਵਾਲੇ ਕੋਈ ਕਿਸੇ ਨੂੰ ਗੋਲੀ ਨਹੀਂ ਮਾਰਦਾ ਸੋ ਇਹ ਸਾਰੀ ਮੋਦੀ ਦੀ ਚਾਲ ਹੈ ਜਿਹੜੀ ਕਿ ਹੁਣ ਬੇਨਕਾਬ ਹੋ ਚੁੱਕੀ ਹੈ ਤੇ ਅੱਗੇ ਖਬਰ ਹੈ ਜੀ ਪੰਜਾਬ ਪੁਲਿਸ ਵੱਲੋਂ ਹਥਿਆਰਾਂ ਸਣੇ 4 ਅੱਤਵਾਦੀ ਗ੍ਰਿਫ਼ਤਾਰ ਇਹ ਸਿਆਸੀ ਗੱਲਾਂ ਨੇ ਮੈਂ ਕੋਈ ਨਹੀਂ ਲੈਣਾ ਦੇਣਾ ਅੱਗੇ ਖਬਰ ਆ ਰਹੀ ਹੈ ਜੀ ਇਹ ਜੀ ਨਵੀਂ ਖਬਰ ਭਾਰਤ ਨੇ ਦੁਨੀਆਂ ਨੂੰ ਲੋਕਤੰਤਰ ਦੀ ਅਸਲ ਸਮਰੱਥਾ ਦਿਖਾਈ ਮੁਰਮੂ ਇਹ ਨਵੀਂ ਰਾਸ਼ਟਰਪਤੀ ਏ ਮੈਂ ਪਹਿਲਾਂ ਕਹਿਤਾ ਸੀ ਕਿ ਰਾਸ਼ਟਰਪਤੀ ਸਿਰਫ ਅਬਦੁਲ ਕਲਾਮ ਜੀ ਹੋਏ ਨੇ ਚੱਜ ਦੇ ਤੇ ਡਾਕਟਰ ਰਾਧਾ ਕ੍ਰਿਸ਼ਨਨ ਬਾਕੀ ਸਾਰੇ ਵਿਕਾਊ ਜੋ ਸੈਂਟਰ ਨੇ ਕਹਿਣਾ ਬੋਲੀ ਬੋਲਣੀ ਏ ਤੇ ਇੱਦਾਂ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਸ ਤਾਰਾ ਸਿੰਘ ਨੂੰ ਛੱਡ ਕੇ ਬਾਬਾ ਖੜਕ ਸਿੰਘ ਨੂੰ ਛੱਡ ਕੇ ਸਾਰੇ ਪ੍ਰਧਾਨ ਜਨੋਆ ਸਾਹਿਬ ਤੇ ਇਹ ਕਦ ਸ਼ਦ ਹੋਰ ਸਾਰੇ ਹੀ ਵਿਕਾਊ ਹੋਏ ਨੇ ਜੇ ਸ਼੍ਰੋਮਣੀ ਕਮੇਟੀ ਦੇ ਕਹਿਣੇ ਨਹੀਂ ਰੱਖਦਾ ਉਹਨੂੰ ਲਾਹ ਦਿੱਤਾ ਜਾਂਦਾ ਸਭ ਤਨਖਾਹਦਾਰ ਮੁਲਾਜ਼ਮ ਨੇ ਸੋ ਇਹ ਮੋਦੀ ਨੇ ਪਿੱਛੇ ਬਣਾਈ ਸੀ ਆਦਿਵਾਸੀ ਔਰਤ ਇੱਕ ਪਾਸੇ ਮੋਦੀ ਐਂਟੀ ਮਨੋਰਟੀ ਏ ਜਿਹਨੇ ਆਦਿਵਾਸੀ ਕਿਉਂ ਬਣਾਈ ਇੱਕ ਲੇਬਰ ਲਾਉਣ ਵਾਸਤੇ ਕਿ ਮੈਂ ਸਾਰੇ ਦੇ ਹੱਕ ਵਿੱਚ ਹਾਂ ਤੇ ਮਹਾਂਮੂਰਖ ਸਾਡੇ ਆਦਿਵਾਸੀ ਖੁਸ਼ ਹੋ ਗਏ ਇਹ ਨਹੀਂ ਪਤਾ ਕਿ ਤੁਹਾਡੇ ਮੂੰਹ ਝੱਡੀ ਪਾ ਕੇ ਤੁਹਾਨੂੰ ਚੁੱਪ ਕਰਾਇਆ ਗਿਆ ਤੇ ਇਹ ਹੁਣ ਕਹਿੰਦੀ ਏ ਕਿ ਭਾਰਤ ਨੇ ਦੁਨੀਆਂ ਨੂੰ ਲੋਕਤੰਤਰ ਦੀ ਅਸਲ ਸਮਰੱਥਾ ਦਿਖਾਈ ਮੁਰਮੂ ਕਿਉਂ ਝੂਠ ਬੋਲਣੀ ਕਿਉਂ ਗੁਫਰ ਤੋਲਣੀ ਇੱਕ ਕਾਂਗਰਸ ਨੇ ਤਾਂ ਰਾਸ਼ਟਰਪਤੀ ਨਹੀਂ ਕਹਿਤਾ ਤੇ ਏਡਾ ਵਾਹ ਰੋਲਾ ਮਚਿਆ ਤੇ ਹੁਣ ਤੂੰ ਕੋਰਾ ਝੂਠ ਬੋਲੀ ਤੁਹਾਨੂੰ ਜੇਲ੍ਹ ਕਿਉਂ ਨਾ ਭੇਜਿਆ ਜਾਏ ਜਿੰਨਾ ਡੈਮੋਕਰੇਸੀ ਦਾ ਘਾਣ ਮੋਦੀ ਨੇ ਇੰਡੀਆ ਚ ਕੀਤਾ ਤੇ ਤੂੰ ਚੁੱਪ ਬਿਲਕੁਲ ਚੁੱਪ ਬੈਠੀ ਬਿਲਕੁਲ ਤੂੰ ਨਾ ਹੈ ਨੀ ਬੰਦਿਆਂ ਚ ਬੰਦਾ ਹੈ ਨੀ ਤੇ ਇਸ ਬੰਦੇ ਨੇ ਜਿਹੜਾ ਬੰਦਾ ਇਹਦੀ ਗੱਲ ਨਾਲ ਸਹਿਮਤ ਨਹੀਂ ਹੋਇਆ ਚੁੱਕ ਕੇ ਜੇਲ੍ਹ ਚ ਪਾਇਆ ਜਿੰਨੇ ਮੁਸਲਮਾਨ ਸਿੱਖ ਤੇ ਨੇਕ ਦਿਲ ਤੇ ਈਸਾਈ ਇਸ ਬੰਦੇ ਨੇ ਮਰਵਾਏ ਕਿਸੇ ਨੇ ਮਰਵਾਏ ਤੇ ਕਿਉਂਕਿ ਤੇਰੇ ਮੂੰਹ ਝੱਡੀ ਪੈ ਗਈ ਏ ਇਸ ਕਰਕੇ ਨਾ ਤੂੰ ਕੁਫਰ ਨਾ ਤੋਲਿਆ ਕਰ ਇੱਕ ਦਿਨ ਤੇਰਾ ਵੀ ਕੱਖ ਨਹੀਂ ਹੋ ਰਹਿਣਾ ਵੰਡ ਦੌਰਾਨ ਜਾਨ ਗੁਆਉਣ ਵਾਲਿਆਂ ਨੂੰ ਮੋਦੀ ਵੱਲੋਂ ਸ਼ਰਧਾਂਜਲੀ ਇਹ ਜਾਨਾਂ ਕਿਉਂ ਗੁਆਉਣੀਆਂ ਪੈਂਦੀਆਂ ਨੇ ਕਿਉਂਕਿ ਮੋਦੀ ਵਰਗੇ ਮੂਰਖ ਆਗੂ ਬੈਠੇ ਨੇ ਜਿਹੜੇ ਦੇਸ਼ ਨੂੰ ਵੰਡ ਕੇ ਰੱਖਦੇ ਨੇ ਤੇ ਜਾਨਾਂ ਗੁਆਉਣ ਵਾਲੇ ਤੇ ਬਾਅਦ ਸ਼ਰਧਾਂਜਲੀ ਨਾਲ ਸਾਰਦੇ ਨੇ ਜਿਨ੍ਹਾਂ ਦੇ ਜੀ ਘਰ ਚ ਨਹੀਂ ਪਹੁੰਚਦੇ ਉਨ੍ਹਾਂ ਨੂੰ ਪਤਾ ਲੱਗਦਾ ਕੀ ਭਾਵ ਵਿਕਦੀ ਏ ਇਸ ਕਰਕੇ ਮੋਦੀ ਦਾ ਸ਼ਰਧਾਂਜਲੀ ਦੇਣਾ ਬਿਲਕੁਲ ਬਕਵਾਸ ਏ ਹਾਂ ਮਜ਼ਾ ਉਸ ਦਿਨ ਆਊਗਾ ਜਿੱਦਣ ਮੋਦੀ ਨੂੰ ਅਟੈਕ ਆਏਗਾ ਤੇ ਅਸੀਂ ਇਹਨੂੰ ਸ਼ਰਧਾਂਜਲੀ ਦੇਣ ਦੀ ਬਜਾਏ ਦੁਰਫਟੇ ਮੁਕਾਵਾਂਗੇ ਤੇ ਅੱਗੇ ਆ ਗਿਆ ਜੀ ਮੁੱਖ ਮੰਤਰੀ ਵੱਲੋਂ ਆਮ ਆਦਮੀ ਕਲੀਨਿਕ ਦਾ ਉਦਘਾਟਨ ਅੱਜ ਚਲੋ ਵਧਾਈਆਂ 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 ਪੰਜਾਬ ਪੁਲਿਸ ਇਹ ਹੋ ਗਈ ਖ਼ਬਰ ਛੋਟ ਮੁਕਤ ਟੈਕਸ ਪ੍ਰਬੰਧ ਦੀ ਸਮੀਖਿਆ ਕਰੇਗਾ ਵਿੱਤ ਮੰਤਰਾਲਾ ਹੁਣ ਨਵੀਂ ਗੱਲ ਸੁਣ ਲਓ ਜਿਉਂ ਦਾ ਇਨਕਮ ਟੈਕਸ ਦਾ ਸਿਸਟਮ ਬਣਿਆ ਇੰਡੀਆ ਚ ਸਿਆਣਿਆਂ ਨੇ ਬਣਾਇਆ ਸੀ ਵੀ ਜਿਹਨਾਂ ਕੋਲ ਸਰਦਾ ਪੁੱਜਦਾ ਪੂਰੇ ਟੈਕਸ ਦੇਣ
ਤੇ ਜਿਹੜੇ ਕੁਝ ਪੈਸੇ ਇਨਵੈਸਟ ਕਰ ਸਕਦੇ ਨੇ ਜਿਵੇਂ ਪੋਸਟ ਆਫਿਸ ਦੀਆਂ ਸਕੀਮਾਂ ਐਨ ਐਸ ਟੀ ਚਲਾ ਤੇ ਜਾਂ ਬੀ ਪੀ ਐਫ ਚਲਾ ਤੇ ਇਸੇ ਬਾਰੇ ਬਚਤ ਵੀ ਹੋ ਗਈ ਤੇ ਆਪਣਾ ਗਰੀਬ ਆਦਮੀਆਂ ਦੀ ਇਹੀ ਬਚਤ ਹੈ ਤੇ ਨਾਲੇ ਟੈਕਸ ਵੀ ਬਚ ਗਿਆ। ਇਹ ਹੁਣ ਨਵਾਂ ਕੰਜਰ ਘਾਟ ਮਚਣ ਲੱਗਾ ਕਿ ਛੂਟ ਦੇਣੀ ਕੋਈ ਨੀ, ਸਾਰੇ ਟੈਕਸ ਬਰਾਬਰ ਦਿਓ ਤਾਂ ਕਿ ਮੋਦੀ ਦੀ ਜੇਬ ਭਰੇ ਤੇ ਇਹਦੇ ਵਜ਼ੀਰਾਂ ਦੀ ਜੇਬਾਂ ਭਰਨ, ਇਹਨਾਂ ਨੂੰ ਕੀੜੇ ਪੈਣਗੇ ਕੀੜੇ। ਸੀਤਾ ਰਮਨ ਸਣੇ 11 ਭਾਰਤੀਆਂ ਖਿਲਾਫ ਅਮਰੀਕਾ ਚ ਪਟੀਸ਼ਨ, ਮਨੁੱਖੀ ਹੱਕਾਂ ਦੇ ਘਾਣ ਤੇ ਭ੍ਰਿਸ਼ਟਾਚਾਰ ਦੇ ਲਾਏ ਗਏ ਦੋਸ਼। ਮੈਂ ਇਸ ਜਿਹੜੀ ਪਟੀਸ਼ਨ ਹੋਈ ਸੀਤਾ ਰਮਨ ਦੇ ਖਿਲਾਫ, ਮੈਂ ਉਹਦੀ ਪੁਰਜ਼ੋਰ ਪ੍ਰਸ਼ੰਸਾ ਕਰਦਾ। ਇਹ ਸੀਤਾ ਰਮਨ ਮੋਦੀ ਦੀ ਚੇਲੀ ਏ ਅਤੇ ਜੇ ਮੋਦੀ ਚਾਹ ਵੇਚਣ ਵਾਲਾ ਖੋਖਾ ਲਾਉਂਦਾ ਸੀ, ਇਹਨੂੰ ਕੱਖ ਨੀ ਪਤਾ ਦੇਸ਼ ਕਿਵੇਂ ਸਾਂਭਣਾ, ਪਤਾ ਇਹਨੂੰ ਵੀ ਕੋਈ ਨੀ। ਇਹ ਐਸੇ ਐਸੇ ਗਲਤ ਫੈਸਲੇ ਲੈ ਗਈ ਜਿਹਦੇ ਕਰਕੇ ਅੱਜ ਆਹ ਵੀ ਲਪੇਟ ਚ ਆ ਗਈ ਏ। ਇਹ ਸੀਤਾ ਰਮਨ ਨੇ ਰਿਸ਼ਵਤ ਲਈ ਸੀ ਅਤੇ ਮਨੁੱਖੀ ਹੱਕਾਂ ਦਾ ਘਾਣ ਕੀਤਾ ਸੀ ਤੇ ਮੇਰੇ ਕੋਲ ਅੱਜ ਹਾਲ ਹੋ ਜਿਵੇਂ ਸਿੱਧੂ ਜੇਲ੍ਹ ਚ, ਇਹ ਸੀਤਾ ਰਮਨ ਜਲਦੀ ਜੇਲ੍ਹ ਚ ਚੱਕੀ ਪੀਸਿਆ ਕਰੇਗੀ। ਇੱਕ ਦਿਨ ਮੋਦੀ ਵੀ ਜੇਲ੍ਹ ਚ ਹੋਏਗਾ, ਯੋਗੀ ਵੀ, ਅਮਿਤ ਸ਼ਾਹ ਵੀ, ਜਿਹੜਾ ਸਾਡਾ ਗ੍ਰਹਿ ਮੰਤਰੀ ਉਹ ਰਾਜਨਾਥ ਉਹ ਵੀ ਜਾਊਗਾ ਤੇ ਤੁਹਾਡਾ ਅੰਬਾਨੀ ਵੀ ਜਾਣਗੇ ਤੇ ਇਹਨਾਂ ਨੂੰ ਉਮਰ ਕੈਦ ਹੋਏਗੀ ਬਾਬੇ ਸ਼ਕਤ, ਤੇ ਜਾਂ ਫਿਰ ਇਹ ਦੇਸ਼ ਛੱਡ ਕੇ ਭੱਜਣ ਦੀ ਕੋਸ਼ਿਸ਼ ਕਰਨਗੇ, ਪਰ ਭੱਜਣ ਆਪਾਂ ਦੇਣਾ ਨੀ। ਤੇ ਜਿੰਨੇ ਨੇਕ ਦਿਲ ਹਿੰਦੂ, ਮੁਸਲਮਾਨ, ਜੈਨੀ, ਬੋਧੀ, ਫਾਰਸੀ, ਈਸਾਈ, ਅੰਗਰੇਜ਼ ਨੇ, ਉਨ੍ਹਾਂ ਦੇ ਕਿਤੇ ਨੁਮਾਇੰਦਾ ਰੋਜ਼ ਇਨ੍ਹਾਂ ਨੂੰ ਜੇਲ੍ਹ ਚ ਪੰਜ ਪੰਜ ਛਾਂਟੇ ਮਾਰਿਆ ਕਰੇਗਾ ਤੇ ਪਤਾ ਲੱਗੇਗਾ ਕੀ ਭਾਅ ਵਿਕਦੀ ਏ। ਜਾਨੋ ਨੀ ਮਾਰਨਾ, ਕਿਉਂਕਿ ਜਾਨੋ ਮਾਰਨਾ ਕਾਨੂੰਨ ਦੇ ਉਲਟੇ। ਬਸ ਇਨ੍ਹਾਂ ਨੂੰ ਰੋਜ਼ ਛਿੱਤਰ ਪਰੇਡ ਹੋਣੀ ਚਾਹੀਦੀ ਏ। ਅਗਲੀ ਖ਼ਬਰ ਹੈ ਜੀ, ਨਾਇਕ ਦਵਿੰਦਰ ਪ੍ਰਤਾਪ ਸਿੰਘ ਦਾ ਕੀਰਤੀ ਚੱਕਰ ਨਾਲ ਸਨਮਾਨ।